हेलो गाइस, गुड मॉर्निंग। की हाल है सारा दे? थोड़ा बहुत बहुत स्वागत है साढ़े यूट्यूब चैनल से। इंदर एंड कीरत। सो मैं हुणी उठिया, घूमण बैग लई फिरदी आ। मैं चल रही हाँ। किथे चली आ? बह जा हजे। घरे चल कोई ना बाग जी, जाना उधर पार्टी ते। केड़ी पार्टी ते जाना तेन? क्रिसमस पार्टी जॉब वाले दी। बह जा जी। आ जा जा जा। पार्टी इंपोर्टेंट हो गई ऐसी? उस तो बाद साफ सफाई करते हैं। घर भी क्लीन करना सच। चलो हुण उठदे भाई, उठना ही पैना। गिफ्ट लेके आए ने। मिठाई आ ड्यूटी रूम ने। मिठाई मैं खोल देना। जूठा गा एक दूजे का। चलो ये समता दीद दा। एक ही हो रहा इधर देखे घूम ले। एक ही हो रहा है भी छोड़ जाना टाइम। रो ना लग गए बुढ़िया मम्मी करे एक दूजे पास। भाजी भेज दियो। भाजी भेज दियो बाद ले जाइए। भाजी गाइस फूड आ गया ते हुण कुछ खाने पीने। इधर फूड उधर ड्रिंक। ब्रेकफास्ट करिए। इधर कपड़े सेट हो रहे ने। इधर नवी ने कर ले 50% नवी कपड़े सेट कर रहा है। इधर अपने कबर्ड शगा पिया पिया हजे भी। हुण अज कपड़े सेट करांगे। हेलो कीर्त मोटो हाय करो। इस गिनी ने इधर ला रखना लिया ते मेरा इधर ला थूटू जा रख के गए। बस तेन दस दी गल इधर कोई क्लियर क्लूयर नहीं। मेरी गल सुन इधर एक सिंगल पीस भी ना जितरा सी मेरे कपड़िया च। ਚਾਹੇ ਚੱਕ ਦਿੰਦਾ ਉਧਰ ਆ ਨਾ ਜਾਵੇ। ਇਧਰ ਸਾਰੇ ਮੇਰੇ ਮੈਂ ਟੌਰ ਨਾ ਰੱਖੂਗਾ। ਵਿਚਾਰੇ ਪਚੀੜੇ ਪਚੀੜੇ ਰੱਖੇ ਪਏ ਸੀ ਜੈਕਟਾਂ ਜੂਟਾਂ ਕੋਟ ਕੂਟ। ਰੱਖ ਲੋ ਔਖਾ ਸੀਗਾ ਮੈਂ ਤਾਂ ਪਹਿਲਾਂ। ਰੱਖ ਲੋ ਟੌਰ ਨਾ ਰੱਖ ਲੋ। ਆ ਦੇਖੋ ਭਾਈ ਇਹ ਲੜਕਾ ਕੀ ਕਰ ਰਿਹਾ ਹੈ? ਕੀ ਕਰ ਰਿਹਾ ਐਕਸਪਲੇਨ ਕਰੋ। ਇਹ ਮੈਂ ਥੱਲੇ ਐਲੂਮੀਨੀਅਮ ਫੋਇਲ ਵਿਛਾ ਰਿਹਾ। ਹਾਂ ਪਹਿਲਾਂ ਅਸੀਂ ਕੱਪੜਾ ਵਿਛਾਇਆ ਹੋਇਆ ਸੀਗਾ ਤੇ ਫਿਰ ਐਲੂਮੀਨੀਅਮ ਫੋਇਲ ਤੇ ਮਾਸਟਰ ਦੇ ਨਹੀਂ ਫੜਦੇ ਹੈਗੇ ਕੱਪੜੇ। ਓਕੇ ਭਾਈ ਸਾਹਿਬ ਨੇ ਇੱਕ ਬੈਗ ਖੋਲਿਆ। ਕੱਪੜੇ ਆਏ ਨੇ
ਅੱਜਦਾ ਕਹਿੰਦਾ ਕਹਿੰਦਾ ਬਿਨਾ ਲਾਈਟ ਵਾਲੇ ਘਰੇ ਪੈ ਜਾਊਗਾ ਉਰੀ ਉਰੀ ਪੈ ਜਾਊ ਕਹਿੰਦਾ ਇਕੱਲੇ ਪੈ ਜਾਓ ਕੋਈ ਨਾ ਆਪਾਂ ਉੱਧਰ ਜਾਵਾਂਗੇ ਬੈੱਡ ਸ਼ੀਟ ਵੀ ਲਿਆਉਣੀ ਆ ਆਪਾਂ ਹੌਲੀ ਉਸਤਾਦ ਹੌਲੀ ਲੋ ਭੱਜੇ ਉੜਿਓ ਵੜ ਜੂ ਕਿੰਨਾ ਹੋਊਗਾ ਉਸ ਚੱਕੀ ਨਹੀਂ तू कल ना थक गया ओ ओए तू कल ना थक गया उस तरह डर लगता मैं कपड़े ना ला दे कपड़े हो गए इधर भी रखे इन्होंने तीनों बाकी ए नीचे पई है एक लमीरा आई च भी थोने रखे मैडम ने कपड़े पता नहीं की करने है भी ले लिया सुन थुन्नी आंदी है की करी जानी मैं इंद्र भी कल्ले बोली जाते सो गाइस हम असि कॉस्को आए हैं समताना दे नवे बेड की शॉपिंग करते हैं पिलो ले ले पिलोज बेडशीट इन सारा स्टफ है ना सारा नवा लाऊगा सारा नवा आऊगा बेड नवा का सारा कुछ नवा है भी पिलो ले ले असि ते बाकी वो देख दें एक को हो मैं प्रोटेक्टर लेना है ना हां सारे की शॉपिंग चलदी पई आ आपने क्या लिया सर कुछ भी नहीं आपने कुछ नहीं लेना आप ऐसे ही आ गए ऐसे ही आ जाता हूं मैं चलो आ जाओ सर कहंदे मैं अपनी सेहत का ध्यान रखना इतनी चॉकलेट्स इतना मीठा बोल दे क्यों नहीं पे इतने दिनों तो असि बाहर खा रहे हैं रेगुलरली हो गए है ना तीन दिन तो तू कह रही है नहीं बस थोड़ा ज्योति जी तो ऐसे पर पहला तो खाता ही सीगा इन्ने दिन तो बाहर भी खा रहे हो ओ माय गॉड इंदर की करा मैं थोड़ा गाइस हुण असि खाण आ गए गोविंद स्वीट्स ते फिलहाल अजे सिर्फ एक ही डिश आई आ सोया चाप सारे उन्हें एक चीज खाना आए हैं है ना नहीं आ रहा ऑर्डर हो रहा है गर्म है ना गर्म इतनी बड़ी की मैं खाऊंगी मैं चक्के सब तो साग आ गया चक दे काम सानी मेरे आ मेरे खाने पड़ गया मेरे मैं एक परोठा खाना तो से दूसरे ले ले हां की खा के हटियां तो सोया दी चाप सोया चाप नु सोया दी चाप कही हुंदी है उनों दी रोटी नहीं रखी होंगी भुख पई पई हाँ सच्ची तीन चार दिन रोटी नहीं देखी कितना पापा कल रात तक खाधी है रोटी नहीं देखी साल दे अच्छा ठीक है तो गाइस मेरे भी आ गई प्लेट गोभी दे परांठे गोभी दा परांठा एडा वड्डा लुक एट द साइज माय स्टिक कुल्फी थैंक यू न
ਗਾਇਜ਼ ਆਪਾਂ ਇੰਡੀਆ 'ਚ ਖਾਂਦੇ ਹੁੰਦੇ ਸੀ ਨਾ ਯਮ ਜਦੋਂ ਮੈਂ ਛੋਟਾ ਹੁੰਦਾ ਸੀ 1 ਰੁਪਏ ਦੀ ਔਰੇਂਜ ਕੁਲਫੀ ਮਿਲਦੀ ਹੁੰਦੀ ਸੀ 2 ਰੁਪਏ ਦੀ ਉਹ ਮਿਲਦੀ ਹੁੰਦੀ ਸੀ ਆਈਸਕ੍ਰੀਮ ਕੁਲਫੀ ਬੜੀ ਸਵਾਦ ਹੁੰਦੀ ਸੀ ਜਿਹੜੀ 2 ਵਾਲੀ ਹੁੰਦੀ ਸੀ ਆ ਮਿਲਦੇ ਹੁੰਦੇ ਸੀ ਨਾ ਉਹ ਕੱਟ ਕੇ ਦਿੰਦੇ ਸੀ ਕਰਦੇ ਸੀ ਤੇ ਲੈ ਕੇ ਨਹੀਂ ਹੁੰਦੇ ਸੀ ਕਹਿੰਦੇ ਚੁੱਪ ਕਰਕੇ ਕਲੀ ਲੈ ਕੇ ਹਾਂ ਬਰਫਲੀਆਂ ਯਮ ਹੁੰਦੇ ਸੀ ਨਾ ਜੀਬ ਲਾਲ ਛੋਟ ਤੇਰੇ ਵਾਲੀ ਤਾਂ ਸੀ 5 ਰੁਪਏ ਦੀ ਨਾ ਇੱਕ ਦੀ ਸੀ ਇੱਕ ਬਰਫ ਦਾ ਗੋਲਾ ਦੋ ਦੀ ਉਹ ਚਿੱਟੀ ਜੀ ਹੁੰਦੀ ਸੀ ਦੁੱਧ ਜਿਹੜੀ ਹਾਂ ਇੱਕ ਬਰਫ ਦਾ ਗੋਲਾ ਵੀ ਪੈਂਦਾ ਸੀ ਨਾ ਬਰਫ ਦਾ ਗੋਲਾ ਉਹਦਾ ਜੀਬ ਲਾਲ ਕਰ ਕੱਟ ਕੇ ਦਿਖਾਉਂਦੇ ਹੁੰਦੇ ਸੀ ਜੀਬ ਲਾਲ ਰਸ ਮਲਾਈ ਸੰਤਾ ਖਾਂਦੀ ਇਹ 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 ਉਧਰ ਦੇਖੀ ਪੁੱਛ ਰਹੀ ਹੈ ਸੰਤਾ ਖਾਏਂਗੀ ਤੂੰ ਬਿਮਾਰ ਆ ਤੂੰ ਬਿਮਾਰ ਆ ਸੰਤਾ ਹੋਰ ਹੋ ਜਾਏਗੀ ਸੰਤਾ ਖਾਣਾ ਥੋੜੀ ਜਿਹੀ ਆ ਥੋੜੀ ਜਿਹੀ ਖਾ ਤਾ ਉਹਦੀ ਰੱਖ ਤੇ ਉਹਦੀ ਚਾਹ ਨਾਲ ਆਈਸਕ੍ਰੀਮ ਆ ਕੋਲ ਚਾਹ ਪੀ ਲੂੰਗੀ ਬਾਅਦ ਮੇਰੀ ਗੱਲ ਸੁਣੋ ਚਾਹ ਨਾਲ ਠੰਡਾ ਤੇ ਗਰਮ ਮੇਰੀ ਗੱਲ ਸੁਣੋ ਉਹਨੇ ਚਾਹ ਚੱਕੀ ਨਹੀਂ ਹੁੰਦਾ ਉਹਨੇ ਨਾ ਚਾਹ ਉਹਦੀ ਰੱਖ ਤੇ ਜੋ ਵਿਨੇਗਰ ਖਾ ਲਾ ਉਹਦੀ ਨੀਚ ਰੱਖ ਦੀ ਹੋਰ ਕੁਛ ਨਹੀਂ ਖਾਣਾ ਤੀਜੀ ਚੀਜ਼ ਕੋਈ ਨਹੀਂ ਖਾਣੀ ਓਕੇ ਤੇ ਕੋਕੋਨਟ ਵਾਟਰ ਪੀਣਾ ਜੂ ਹਾਂ ਜੂਸ ਪੀ ਸਕਦੇ ਹਾਂ ਠੀਕ ਹੈ ਸਮਝ ਗਏ ਸਾਰੇ ਸਾਈਨ ਕਰਦੇ ਹੁੰਦੇ ਹਾਂ ਸਮਝ ਗਏ ਸਾਈਨ ਕਰ ਲਈ ਚਾਹ ਵੀ ਨਹੀਂ ਪੀਣੀ ਚਾਹ ਦੁੱਧ ਪਨੀਰ ਕੁਛ ਵੀ ਨਹੀਂ ਡੇਰੀ ਪ੍ਰੋਡਕਟ ਵੀ ਨਹੀਂ ਲੈਣਾ ਡੇਰੀ ਪ੍ਰੋਡਕਟ ਵੀ ਨਹੀਂ ਲੈਣਾ ਬਸ ਕੱਲੇ ਫਰੂਟ ਵੈਜਸ ਤੀਜੀ ਚੀਜ਼ ਨਹੀਂ ਠੀਕ ਹੈ ਮੈਡਮ ਜਿਹਨੇ ਸਮਝ ਗਏ ਜਿਹਨੇ ਪਤਲਾ ਹੋਣਾ ਉਹ ਫੋਲੋ ਕਰਨੀ ਸੀ ਠੀਕ ਹੈ ਅਸੀਂ ਪੇਟ ਪੂਜਾ ਕਰਕੇ ਹੁਣ ਕੇਮਾਟ ਆਏ ਸੀਗੇ ਕਿਉਂਕਿ ਇੱਕ ਤਾਂ ਕੇਮਾਟ ਹੀ ਖੁੱਲ੍ਹਾ ਹੁਣ ਇਸ ਟਾਈਮ ਅਤੇ ਥੋੜ੍ਹੀ ਜਿਹੀਆਂ ਜ਼ਰੂਰੀ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਸੋ ਯਾ ਸਮ ਤਾਂ ਬਿਮਾਰ ਹੋ ਗਿਆ ਹੈ ਸਮ ਤਾਂ ਬਿਮਾਰ ਹੋ ਗਿਆ ਸਮ ਤਾਂ ਹੋ ਗਈ ਬਿਮਾਰ ਤੇ ਬਿਮਾਰ ਮੈਨੂੰ ਬਿਮਾਰ ਬਿਮਾਰੀ ਚ ਸੰਤ ਜਿਆਦਾ ਖੁਸ਼ ਲੱਗ ਰਹੀ ਆ ਐਕਟਿਵ ਜਿਆਦਾ ਨੀ ਲੱਗ ਰਹੀ ਲੋਕਾਂ ਦੀ ਬੈਟਰੀ ਡਾਊਨ ਹੋ ਜਾਂਦੀ ਆ ਤੇ ਇਹਦੀ ਚਾਰਜ ਹੋ ਜਾਂਦੀ ਆ ਬੋਲਦੀ ਬੋਲੀ ਜਾਂਦੀ ਬੋਲੀ ਜਾਂਦੀ ਕੀ ਹੋ ਗਿਆ ਕੀ ਚੱਕਰ ਪੈ ਗਿਆ ਸਹੀ ਗੱਲ ਆ ਮੇਰੀ ਬੋਲੀ ਜਾਵਾਂ ਬੋਲੀ ਜਾਵਾਂ ਹਾਂ ਬਾਹਰ ਬਹੁਤ ਠੰਡ ਆ ਸਮਝ ਨੀ ਆ ਰਿਹਾ ਗੱਡੀ ਚ ਬਹਿ ਕੇ ਗਰਮੀ ਲੱਗਦੀ ਆ ਬਹੁਤ ਬਹੁਤ ਜਿਆਦਾ ਗਰਮੀ ਅੱਜ ਹਨਾ ਅੰਦਰ ਲੱਗ ਰਹੀ ਬਾਹਰ ਬਹੁਤ ਜਿਆਦਾ ਠੰਡ ਲੱਗ ਰਹੀ ਆ ਉੱਥੇ ਬੰਦਰ ਬੈਠੇ ਖਾਣਾ ਖਾਂਦੇ ਸੀ ਉੱਥੇ ਵੀ ਗਰਮੀ ਲੱਗ ਰਹੀ ਸੀ ਅਸੀਂ ਪਹੁੰਚ ਗਏ ਆ ਜੀ ਕੇਮਾਟ ਜਾਣਾ ਮੈਨੂੰ ਬਹੁਤ ਵਧੀਆ ਲੱਗਦਾ ਬਹੁਤ ਅੱਛਾ ਲੱਗਦਾ ਯਹਾਂ ਪੇ ਆਣਾ ਇਹਨਾਂ ਨਾਲ ਉਹ ਵੀ ਆ ਚਾਈਨੀ ਸ਼ਾਪ ਵੀ ਆ ਉੱਥੇ ਵੀ ਸਟੱਫ ਮਿਲ ਜਾਂਦਾ ਸੋ ਸਟੱਫ ਲੈਣੇ ਆਏ ਹੈ ਸਟੱਫ ਲੈ ਕੇ ਜਾਏਂਗੇ ਚਾਰਜ ਚੜਿਆ ਪੈਂਦਾ ਮੈਂ ਘਰ ਦਾ ਮੈਨੂੰ ਤਾਂ ਸਹੀ ਗੱਲ ਆ ਹੁਣ ਸਾਰਾ ਕੁਛ ਹੋ ਗਿਆ ਨਾ ਪਹਿਲਾਂ ਟੈਨਸ਼ਨ ਸੀਗੀ ਸਹੀ ਗੱਲ ਆ ਹਾਂ ਚਾਰਜ ਚੜਿਆ ਮੈਂ ਕਿਤੇ ਮੈਨੂੰ ਤਬਾਹ ਦਿਮਾਗ ਨੂੰ ਸਫਾਈ ਚੜ ਗਈ ਹੁਣ ਸਾਰਾ ਕੁਛ ਮੈਨੂੰ ਗੰਦਾ ਗੰਦਾ ਲੱਗੀ ਜਾਂਦਾ ਜਿੱਥੇ ਨਿਸ਼ਾਨ ਨਿਸ਼ਾਨ ਦਿਸੀ ਜਾਂਦੇ ਜਿੱਥੇ ਜਾਂਦੇ ਮੈਨੂੰ ਗਾਂਧੀ ਦਿਸ ਕਿਤੇ ਸਾਫ਼ ਕਰਨ ਲੱਗ ਜਾਏ ਖੇਲਾਂਗੇ ਬੋਲਿੰਗ ਅੱਜ ਨੀ ਅੱਜ ਤਾਂ ਕਲੀਨਿੰਗ ਹੋਊਗੀ ਕੱਲ ਪਰਸੋਂ ਨੂੰ ਸੋ ਗਾਇਜ਼ ਹੁਣ ਅਸੀਂ ਕਲੀਨਿੰਗ ਸ਼ੁਰੂ ਕਰਨ ਲੱਗੇ ਹਾਂ ਪੁਰਾਣੇ ਘਰ ਦੀ ਸਾਰਾ ਸਮਾਨ ਵੈਸੇ ਕਲੀਅਰ ਹੋ ਹੀ ਗਿਆ ਵਾ ਥੋੜ੍ਹਾ ਜਿਹਾ ਸਮਾਨ ਚੱਕਣਾ ਰਹਿ ਗਿਆ ਅਤੇ ਅੱਜ ਹੁਣ ਕਲੀਨਿੰਗ ਹੋਊਗੀ ਰਾਤ ਨੂੰ ਸੋਚਦੇ ਹਾਂ ਜੀ ਇੱਧਰ ਸੋਈਏ ਕਿ ਉੱਧਰ ਸੋਈਏ ਅੱਜ ਸਵੇਰੇ ਤਾਂ ਲਾਈਟ ਆਈ ਜਾਣੀ ਉੱਧਰ ਹੋਪਫੁਲੀ ਹੁਣ ਪਕੌੜੇ ਚੱਲ ਰਹੇ ਨੇ
ਤੇ ਹੁਣ ਕੀ ਗਿੰਨੂ ਤੁਸੀਂ ਕਲੀਨਿੰਗ ਕਰੋ ਠੀਕ ਆ ਹਾਂਜੀ ਤੇ ਅਸੀਂ ਕੰਦ ਮੈਂ ਅਸੀਂ ਸਾਰਿਆਂ ਨੇ ਮੁੰਡਿਆਂ ਨੇ ਮਤਲਬ ਕੰਦਾ ਸਾਫ਼ ਕਰਤੀ ਆ ਇਹ ਚ ਪਾਣੀ ਪਾਇਆ ਸੀਗਾ ਨਹੀਂ ਸਾਫ਼ ਸੀਗੇ ਦਾਗ ਸੀਗੇ ਮੈਂ ਹੁਣ ਥੱਕ ਗਿਆ ਸੀਗਾ ਸੌਣ ਲੱਗਿਆ ਕੀਰਤ ਬਾਥਰੂਮ ਕਰਕੇ ਸੋਊਗੀ ਤੇ ਕਲੀਨਿੰਗ ਕਰੀ ਜਾਂਦੇ ਹਾਂ ਹਨਾ ਤੇ ਥੋੜ੍ਹੀ ਜਿਹੀ ਬਾਕੀ ਕੱਲ੍ਹ ਨੂੰ ਹੋ ਜਾਊਗੀ ਕਲੀਨਿੰਗ ਸੋ ਅਸੀਂ ਕੁਝ ਜ਼ਿਆਦਾ ਨਹੀਂ ਕੀਤਾ ਬਸ ਖਾ ਪੀ ਲਿਆ ਅਤੇ ਉੱਧਰਲਾ ਘਰ ਦਾ ਥੋੜ੍ਹਾ ਸਮਾਨ ਸੈੱਟ ਕੀਤਾ ਅਤੇ ਬਸ ਕਿਰਤ ਕਲੀਨਿੰਗ ਕਰੀ ਜਾਂਦੀ ਆ ਸੋ ਤਿੰਨ ਚਾਰ ਦਿਨਾਂ ਤੋਂ ਕਲੀਨਿੰਗ ਹੀ ਕਰੀ ਜਾਂਦੇ ਸੋ ਗਾਇਸ ਇਹ ਸੀਗੀ ਸਾਡੀ ਅੱਜ ਦੀ ਵੀਡੀਓ ਹੋਪਫੁਲੀ ਤੁਹਾਨੂੰ ਪਸੰਦ ਆਈ ਹੋਊਗੀ ਅਤੇ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ ਬਾਏ ਕਿਰਤ ਆਪਣੇ ਯੈਲੋ ਗਲਵਸ ਨਾਲ ਬਾਏ ਕਰ ਦਿਓ।